सिद्धू मूसेवाला ते बहुत सारिया किताबां लिखियां जान लग गई। लेखक मक्खन वैद्यवान जी ने लिखी है टिब्बियां दा पुत। दौर हमेशा चलता रहेगा, वह दौर ना कदे खत्म होने वाला दौर है। अज तुसी बिलबोर्ड किंग ते सर्च मारो तो तुहानू सब तो पहला सिद्धू मूसेवाले का नाम आएगा। बहादरी लई, अणख लई, सुच्चा सूरमा, जीवना मौड़ वर्गे महान नायकों के, पंजाबी नायकों की आपां मिसाल दिंदे आं, उदां ही आने वाले समय के लोग सिद्धू मूसेवाले की मिसाल देण। मैं ये वादा भी करके आया सी बापू बलकौर सिंह नाल ते माता चरण कौर नाल जदों मैं उन्हां तों आशीर्वाद लैण गया सी भी हाँ जो मैं अपनी ये किताब लिख रहा टिब्बियां दा पुत मैं इहनूं स्टार्टिंग दे विच फ्री वंडांगा, ते उह मैं अपना वादा पूरा भी करके आया। जो आशीर्वाद शुभदीप सिंह सिद्धू मूसेवाले नूं मिलिया सी माता चरण कौर दा, उही आशीर्वाद माता चरण कौर ने मेरे सिर ते भी उही हत्थ फेरिया जो शुभदीप सिंह सिद्धू ते फेरिया सी। मैं एक दिन बैठा सैटिस्फाई सोंग सुन रहा सी बाई दा, उहदे विच दो तीन लाइनां लिखियां ने बाई ने भी हत्थ फड़ मेरा मैं तो तू ही तां लिखा है, तू ही तां लिखा है बस नाम मेरा है। ये मैं लगातार दो तीन बार रिपीट करके लाइन सुनी, उस तो बाद आपां ने कलम चुक ली। उस तो बाद कलम अजिही चुकी है कि जो हुण तक लगातार चल रही है, तो अगे भी इदां ही चलती रहेगी। इंसाफ लई, सिद्धू मूसेवाले दे इंसाफ लई आवाज़ चुकदी रहे। 600 करोड़ का बजट है पंजाबी इंडस्ट्री का, तो तकरीबन 500 करोड़ का बजट तो कला सिद्धू मूसेवाला खिंची फिरता सीगा। समय के कलाकार सीगे, उन्हां नूं हमेशा ही खौफ रहिंदा सी कि सिद्धू मूसेवाले का जो भी गीत आना हुंदा सी, तुसीं हुण भी चैक करो जो भी गीत आता उन्हां दे कतल तो बाद भी वह अपने गीतां दीआं अपनी मूवियां दीआं अपने हर एक प्ले इवेंट दीआं भी वह तरीकां चेंज कर देंदे ने। कुछ लोग अपनी जिंदगी दे विच अजिहा काम करके जाते हैं कि उन्होंने जिउंदे जी तां सही पर उन्होंने मरण तो बाद भी उन्होंने सालों तक याद किया जाता है। कुछ अजिहा ही काम सी पंजाबी गायक पंजाबी कलाकार सिद्धू मूसेवाला दा, जिसनों उस दे जिउंदे जी जदों काम कर रहा सी पंजाबी इंडस्ट्री दे विच दुनिया दे विच अपना आते पंजाबियों दा सिर उच्चा कर रहा सी, उसनों लोग जानते सी, पर उसकी मौत होने तो बाद किते होर लखां ही लोग उसनू जानन लग गए, उसकी फैन फॉलोइंग है वह लगातार वधदी गई। इस ते हुण सिद्धू मूसेवाला ते बहुत सारिया किताबां लिखिया जान लग गई, उस ते जो होर रिसर्चा होण लग गईआं, यही किताब एक जो अपनी मक्खन वैद्यवान जी ने मक्खन लेखक मक्खन वैद्यवान जी ने लिखी है टिब्बियां दा पुत शुभदीप सिंह सिद्धू मूसेवाला। मक्खन वैद्यवान जी अज साडे नाल ने, इन्हां नाल आपां उस किताब बारे जो इन्हां ने उस किताब दे विच आपदे अक्खरां राहीं परोया सिद्धू मूसेवाला बारे अपने खास प्रोग्राम किताबां बोलदियां हन विच विचार चर्चा करांगे। सति श्री अकाल मक्खन। सति श्री अकाल जी। मक्खन जी, जिद्दां तुहाडी इह किताब हथ लिखित किताब साडे हथ आई है ते मैं पढ़ी भी है इह बड़े गौर नाल, ते इहदे विच तुसीं सिद्धू दे जीवन बारे बड़ा चानना पाया कि सिद्धू कित्थों तो कित्थे पहुँचा एक थोड़े समय दे विच, पर उस नाल काफ़ी कुछ अजिहा वापरिया कि वह एक अलग ही परसनैलिटी सी, एक अलग ही व्यक्ति सी। कई वड्डियां शख्सियतां कह रहियां ने कि ना उह इहो जिहा कोई होया ना कोई होना। देखो इस कहण तो कोई दुराई नहीं भी सिद्धू मूसेवाले वर्गा ना कोई होया ना कोई होना। एक आम जिहे घर तो उठ के एक मालवे खेत्र दे विचों मानसे इलाके विचों टिब्बियां च उठ के एक इंसान छोटे जे घर तो उठ के तुसीं ये देखो भी वर्ल्ड लेवल तक पहुँचा। मूसे तो टोरंटो तक नहीं लोहा कलम का कला कला मनदा सिद्धू मूसेवाले ने अपने गीतों में भी ये गल बोली है। हुण तुसीं देखो भी उस इंसान नूं असीं एक इंसान ही नहीं कह सकते, वह एक दौर है जो कि दौर हमेशा चलता रहेगा, वह दौर ना कदे खत्म होने वाला दौर है। हुण तुहाडे सामने ही है, अज तुसीं बिलबोर्ड किंग ते सर्च मारो तो तुहानूं सब तो पहला सिद्धू मूसेवाले का नाम आएगा। तो साडी ये खुशकिस्मती भी है भी असीं सिद्धू मूसेवाले के समकाली होए हाँ, अते असीं उहनां लई अज भावें सानूं शरीरिक तौर पर विछोड़ा दे के चले गए ने, एक मदभागी घटना जो वापरी है सिद्धू मूसेवाले के कतल की, वह साडे विचकार शरीरिक तौर पर भावें नहीं है, पर वह हमेशा साडे नाल अपनी यादों में हमेशा साडे नाल रहणगे। तो साढ़े भी एक जिम्मेदारी बनती है भी जो जिम्मेदारी सिद्धू मूसेवाला सी वह तो अपनी निभा चुका है, हुण सिद्धू मूसेवाले के कतल के इंसाफ लई सानूं भी अपनी आवाज़ चुकनी चाहिए है। इसलिए मैं अपना जो मेरी आवाज़ है उसनों बुलंद करने लई मैं बोलन तो भी वध लिखण दे उत्ते जोर दिता, तो उही मैं लिखत लिख के तुहाडे सारयां दे अपने सिद्धू मूसेवाले दे चोण वालयां दे अगे पेश कीती है, जो कि टिब्बियां दे पुत किताब दे रूप विच मैं पेश कीती है।
ਬਿਲਕੁਲ, ਜਿੱਦਾਂ ਤੁਸੀਂ ਕਿਤਾਬ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਜੋ ਪੰਜਾਬੀ ਨਾਇਕ ਨੇ, ਜੋ ਆਪਾਂ ਜਿਨ੍ਹਾਂ ਦਾ ਨਾਮ ਜਿਉਣਾ ਮੋੜ, ਠੀਕ ਹੈ, ਸੁੱਚਾ ਸੂਰਮਾ, ਹੋਰ ਆਪਣੇ ਪੰਜਾਬੀ ਨਾਇਕ ਨੇ ਉਹਨਾਂ ਦਾ ਸੁਣਦੇ ਆਏ ਕਿ ਤੁਸੀਂ ਕਿਹਾ ਵੀ ਸਿੱਧੂ ਮੂਸੇਵਾਲਾ ਨੂੰ ਵੀ ਮੈਂ ਚਾਹੁੰਦਾ, ਮੈਂ ਕਿਤਾਬ ਰਾਹੀਂ ਇਹ ਲਿਖਤਾਂ ਰਾਹੀਂ ਆਪਣੇ ਰੱਖਣਾ ਚਾਹੁੰਦਾ, ਵੀ ਉਸਨੂੰ ਵੀ ਇੱਦਾਂ ਯਾਦ ਕੀਤਾ? ਮੇਰੀ ਸਭ ਤੋਂ ਵੱਡੀ ਸੋਚ ਇਹੀ ਸੀ, ਸਭ ਤੋਂ ਪਹਿਲਾਂ ਮੇਰਾ ਕਦਮ ਇਹੀ ਸੀਗਾ ਵੀ ਜਿੱਦਾਂ ਅੱਜ ਅਸੀਂ ਬਹਾਦਰੀ ਲਈ, ਅਣਖ ਲਈ, ਸੁੱਚਾ ਸੂਰਮਾ, ਜਿਉਣਾ ਮੋੜ ਵਰਗੇ ਮਹਾਨ ਨਾਇਕਾਂ ਦੇ, ਪੰਜਾਬੀ ਨਾਇਕਾਂ ਦੀ ਆਪਾਂ ਮਿਸਾਲ ਦਿੰਦੇ ਹਾਂ, ਉੱਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਿੱਧੂ ਮੂਸੇਵਾਲ ਦੀ ਮਿਸਾਲਾਂ ਦੇਣ, ਤਾਂ ਕਿ ਅੱਜ ਤੁਸੀਂ ਇਹ ਵੀ ਦੇਖ ਲਓ ਵੀ ਪੰਜਾਬ ਦੇ ਵਿੱਚ ਜੋ ਸਾਡੇ ਪਹਿਲਾਂ ਅਸੀਂ ਫੋਰਨ ਦੇ ਸਿੰਗਰ ਦੇਖਦੇ ਸੀਗੇ, ਕੋਈ ਵੱਡੀ ਵੱਡੀਆਂ ਪਰਸਨੈਲਿਟੀਆਂ ਦੀਆਂ ਮਿਸਾਲਾਂ ਦਿੰਦੇ ਸੀਗੇ, ਅੱਜ ਅਸੀਂ ਆਪਣੇ ਬੱਚਿਆਂ ਨੂੰ ਕੀ ਚਾਹੁੰਦੇ ਹਾਂ ਵੀ ਹਾਂ ਉਹ ਸਿੱਧੂ ਮੂਸੇਵਾਲੇ ਵਰਗਾ ਬਣੇ, ਸਿੱਧੂ ਮੂਸੇਵਾਲੇ ਵਰਗਾ ਬਣ ਕੇ ਮਸ਼ਹੂਰ ਹੋਵੇ। ਬਿਲਕੁਲ, ਤੁਸੀਂ ਵੀ ਕਿਤੇ ਇਸ ਲਈ ਇਹ ਕਿਤਾਬਾਂ ਲਿਖ ਕੇ ਸਿੱਧੂ ਮੂਸੇਵਾਲੇ ਦਾ ਨਾਮ ਵਰਤ ਕੇ ਫੇਮ ਤਾਂ ਨਹੀਂ ਪਾਉਣਾ ਚਾਹੁੰਦੇ? ਕਿਉਂਕਿ ਅੱਜ ਕੱਲ੍ਹ ਲੋਕ ਜਦੋਂ ਅਖਾੜਿਆਂ ਦੇ ਵਿੱਚ ਆਪਣਾ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਉਂਦੇ ਨੇ, ਸਿੱਧੂ ਮੂਸੇਵਾਲੇ ਦਾ ਨਾਮ ਵਰਤ ਕੇ ਇੱਕ ਆਪਣੀ ਜਿਹੜੀ ਪ੍ਰਸਿੱਧੀ ਆ ਉਸਨੂੰ ਹਾਸਲ ਕਰਨਾ ਚਾਹੁੰਦੇ, ਕਿਤੇ ਤੁਹਾਡਾ ਵੀ ਇਹ ਇਰਾਦਾ ਤਾਂ ਨਹੀਂ? ਨਹੀਂ ਨਹੀਂ ਜੀ, ਦੇਖੋ ਇੱਦਾਂ ਦਾ ਮੇਰਾ ਕੋਈ ਇਰਾਦਾ ਨਹੀਂ ਸੀਗਾ ਅਤੇ ਨਾ ਇੱਦਾਂ ਦਾ ਕੋਈ ਇਰਾਦਾ ਆਪਣਾ ਹੈ। ਆਪਾਂ ਨੇ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਹੈ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਨੂੰ। ਆਪਾਂ ਨੇ ਕਿਤਾਬ ਲਿਖ ਕੇ ਜੋ ਸਿੱਧੂ ਬਾਈ ਦੀ ਬਰਸੀ ਹੋਈ ਸੀ ਪਹਿਲਾਂ, ਉਸ ਉੱਤੇ ਮੈਂ ਤਕਰੀਬਨ 1000 ਕਾਪੀ ਉੱਥੇ ਮੁਫਤ ਵੰਡੀ ਸੀ ਅਤੇ ਮੈਂ ਇਹ ਵਾਅਦਾ ਵੀ ਕਰਕੇ ਆਇਆ ਸੀ ਬਾਪੂ ਬਲਕੌਰ ਸਿੰਘ ਨਾਲ ਅਤੇ ਮਾਤਾ ਚਰਨ ਕੌਰ ਨਾਲ, ਜਦੋਂ ਮੈਂ ਉਹਨਾਂ ਤੋਂ ਆਸ਼ੀਰਵਾਦ ਲੈਣ ਗਿਆ ਸੀ ਵੀ ਹਾਂ ਜੋ ਮੈਂ ਆਪਣੀ ਇਹ ਕਿਤਾਬ ਲਿਖ ਰਿਹਾ ਟਿੱਬਿਆਂ ਦਾ ਪੁੱਤ, ਮੈਂ ਇਹਨੂੰ ਸਟਾਰਟਿੰਗ ਦੇ ਵਿੱਚ ਫ੍ਰੀ ਵੰਡਾਂਗਾ, ਅਤੇ ਉਹ ਮੈਂ ਆਪਣਾ ਵਾਅਦਾ ਪੂਰਾ ਵੀ ਕਰਕੇ ਆਇਆ। ਜੋ ਆਸ਼ੀਰਵਾਦ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਨੂੰ ਮਿਲਿਆ ਸੀ ਮਾਤਾ ਚਰਨ ਕੌਰ ਦਾ, ਉਹੀ ਆਸ਼ੀਰਵਾਦ ਮਾਤਾ ਚਰਨ ਕੌਰ ਨੇ ਮੇਰੇ ਸਿਰ 'ਤੇ ਵੀ ਉਹੀ ਹੱਥ ਫੇਰਿਆ ਜੋ ਸ਼ੁਭਦੀਪ ਸਿੰਘ ਸਿੱਧੂ 'ਤੇ ਫੇਰਿਆ ਸੀ, ਜੋ ਬਾਪੂ ਬਲਕੌਰ ਸਿੰਘ ਨੇ ਥਾਪੀ ਸਿੱਧੂ ਮੂਸੇਵਾਲੇ ਨੂੰ ਦਿੱਤੀ ਸੀ, ਉਹੀ ਥਾਪੀ ਬਾਪੂ ਬਲਕੌਰ ਸਿੰਘ ਨੇ ਮੇਰੇ ਵੀ ਮੋਢੇ 'ਤੇ ਰੱਖੀ ਹੈ, ਉਹਨਾਂ ਦਾ ਹੱਥ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਨਾਲ ਹੈ। ਸਿੱਧੂ ਮੂਸੇਵਾਲਾ ਦੀ ਜੋ ਪਰਸਨੈਲਿਟੀ ਸੀ, ਉਸ ਦੀ ਜੋ ਇੱਕ ਸਮੇਂ ਸੀ, ਉਸ ਦੇ ਵਿੱਚ ਅਜਿਹਾ ਕੀ ਸੀ ਜਿਸ ਨੇ ਤੁਹਾਨੂੰ ਸਰੋਤੇ ਹੋਰ ਵੀ ਨੇ, ਸਿੱਧੂ ਮੂਸੇਵਾਲਾ ਨੂੰ ਹੋਰ ਵੀ ਬਹੁਤ ਲੱਖਾਂ ਲੋਕ ਕਰੋੜਾਂ ਦੀ ਗਿਣਤੀ ਦੇ ਵਿੱਚ ਸੁਣਦੇ ਨੇ, ਸਭ ਤੋਂ ਵੱਡਾ ਕਿਸੇ ਕਲਾਕਾਰ ਦਾ ਯੂਟਿਊਬ ਚੈਨਲ ਹੈ ਤਾਂ ਉਹ ਸਿੱਧੂ ਮੂਸੇਵਾਲੇ ਦਾ, ਅਜਿਹਾ ਕੀ ਸੀ ਜਿਸ ਨੇ ਤੁਹਾਨੂੰ ਕਿਤਾਬ ਲਿਖਣ ਲਈ ਮਜਬੂਰ ਕਰਤਾ ਕਿ ਤੁਹਾਡੇ ਜਿਹੜੀ ਕਲਮ ਆ ਉਹ ਰੁਕ ਨਹੀਂ ਸਕੀ? ਕਿਉਂਕਿ ਪਾਸ਼ ਵੀ ਕਹਿੰਦਾ ਵੀ ਕਲਮ ਜਦੋਂ ਲੇਖਕ ਆ ਉਹ ਕਲਮ ਉਹਦੇ ਚੁੱਕਦਾ ਜਦੋਂ ਉਹ ਅੰਦਰੋਂ ਮਜਬੂਰ ਹੋਵੇ, ਕੋਈ ਗੱਲ ਉਹਦੇ ਅੰਦਰ ਕੱਢਣੀ ਹੋਵੇ ਉਸਨੇ ਕਿਸੇ ਵੀ ਤਰੀਕੇ ਨਾਲ। ਦੇਖੋ ਜਦੋਂ ਸਿੱਧੂ ਬਾਈ ਦਾ ਕਤਲ ਹੋਇਆ ਉਸ ਤੋਂ ਬਾਅਦ ਕਾਫੀ ਦਿਨ ਤਾਂ ਉਦਾਸ ਹੀ ਰਹੇ ਆਪਾਂ, ਪਰ ਮੈਂ ਇੱਕ ਦਿਨ ਬੈਠਿਆ ਸੈਟਿਸਫਾਈ ਸੌਂਗ ਸੁਣ ਰਿਹਾ ਸੀ ਬਾਈ ਦਾ, ਉਹਦੇ ਵਿੱਚ ਦੋ ਤਿੰਨ ਲਾਈਨਾਂ ਲਿਖੀਆਂ ਨੇ ਬਾਈ ਨੇ ਵੀ ਹੱਥ ਫੜ ਮੇਰਾ ਮੈਂ ਤੋਂ ਤੂੰ ਹੀ ਤਾਂ ਲਿਖਾਏ, ਤੂੰ ਹੀ ਤਾਂ ਲਿਖਾਏ ਬਸ ਨਾਮ ਮੇਰਾ ਹੈ। ਇਹ ਮੈਂ ਲਗਾਤਾਰ ਦੋ ਤਿੰਨ ਵਾਰ ਰਿਪੀਟ ਕਰਕੇ ਲਾਈਨ ਸੁਣੀ, ਉਸ ਤੋਂ ਬਾਅਦ ਆਪਾਂ ਨੇ ਕਲਮ ਚੁੱਕ ਲਏ, ਉਸ ਤੋਂ ਬਾਅਦ ਕਲਮ ਅਜਿਹੀ ਚੁੱਕੀ ਹੈ ਕਿ ਜੋ ਹੁਣ ਤੱਕ ਲਗਾਤਾਰ ਚੱਲ ਰਹੀ ਹੈ ਅਤੇ ਅੱਗੇ ਵੀ ਇੱਦਾਂ ਹੀ ਚੱਲਦੀ ਰਹੇਗੀ, ਇਨਸਾਫ ਲਈ, ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਆਵਾਜ਼ ਚੁੱਕਦੀ ਰਹੇਗੀ। ਸਿੱਧੂ ਮੂਸੇਵਾਲਾ ਨੇ ਜਿੱਦਾਂ ਆਪਣੀਆਂ ਪਹਿਲਾਂ ਇੰਟਰਵਿਊਜ਼ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਉਹ ਜਦੋਂ ਸੌਂਗ ਲਿਖਦੇ ਸੀ, ਠੀਕ ਹੈ, ਪੰਜਾਬ ਸੀ ਉਹਨਾਂ ਨੇ, ਗੁਰੂ ਨਾਨਕ ਦੇਵ ਇੰਜੀਨੀਅਰ ਕਾਲਜ ਲੁਧਿਆਣਾ ਤੋਂ ਆਪਣੀ ਜਿਹੜੀ ਡਿਗਰੀ ਹਾਸਲ ਕੀਤੀ ਜੋ ਇੰਜੀਨੀਅਰਿੰਗ ਦੀ, ਉਸ ਤੋਂ ਬਾਅਦ ਕੈਨੇਡਾ ਚਲੇ ਗਏ, ਉਹ ਕਹਿੰਦੇ ਮੈਂ ਕਈ ਸਿੰਗਰਾਂ ਕੋਲ ਜਾਂਦਾ ਸੀ ਆਪਣੇ ਗਾਣੇ ਲੈ ਕੇ, ਤੁਸੀਂ ਵੀ ਇਸ ਦਾ ਜ਼ਿਕਰ ਕੀਤਾ, ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਜਿਹੜਾ ਗਾਣਾ ਪਹਿਲਾਂ ਲਿਖਿਆ ਹੋਇਆ ਨਿੱਜਿਆਂ ਨੇ ਗਾਇਆ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸਫ਼ਰ ਦੀ ਸ਼ੁਰੂਆਤ ਹੋਈ ਗੁਰਲੇਜ ਅਖਤਰ ਨਾਲ, ਉਸ ਤੋਂ ਬਾਅਦ ਉਹਨਾਂ ਦੇ ਲਗਾਤਾਰ ਗਾਣੇ ਦੇ ਗਾਣੇ ਆਉਣ ਲੱਗ ਪਏ ਅਤੇ ਇੱਕ ਪੰਜਾਬੀ ਇੰਡਸਟਰੀ ਦਾ ਇੱਕ ਧੁਰਾ ਬਣ ਗਿਆ ਸੀ ਸਿੱਧੂ ਮੂਸੇਵਾਲਾ, ਜਿਸ ਤੋਂ ਇਹ 'ਚ ਗੱਲਾਂ ਚੱਲੀਆਂ ਵੀ ਲੋਕ ਜਿਹੜੇ ਹੋਰ ਇੰਡਸਟਰੀ ਦੇ ਜਿਹੜੇ ਕਲਾਕਾਰ ਸੀ ਉਹ ਖੌਫ ਖਾਣ ਲੱਗ ਗਏ, ਉਹਨਾਂ ਦੇ ਟਾਈਮ ਦੇ ਵਿੱਚ ਆਪਣਾ ਕੋਈ ਗਾਣਾ ਨਹੀਂ ਰਿਲੀਜ਼ ਕਰਦੇ। ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਹ ਜਿਹੜੀ ਫੇਮ ਆ ਜਦੋਂ ਤੁਸੀਂ ਸਿੱਧੂ ਮੂਸੇਵਾਲਾ 'ਤੇ ਚੰਗੀ ਤਰ੍ਹਾਂ ਹਰ ਇੱਕ ਪਹਿਲੂ 'ਤੇ ਰਿਸਰਚ ਕੀਤੀ ਉਸਦੀ ਜ਼ਿੰਦਗੀ 'ਤੇ ਕਿ ਉਹੀ ਉਸਦੀ ਮੌਤ ਦਾ ਜੋ ਕਾਰਨ ਬਣੀ ਹੈ, ਜੋ ਕਤਲ ਹੋਇਆ? ਹਾਂਜੀ ਹਾਂਜੀ, ਤੁਸੀਂ ਇਹ ਦੇਖ ਲਓ ਵੀ ਪੰਜਾਬੀ ਇੰਡਸਟਰੀ, ਜਿੰਨੀ ਵੀ ਪੰਜਾਬੀ ਇੰਡਸਟਰੀ ਹੈ, ਅੱਧੀ ਤੋਂ ਵੱਧ ਇਕੱਲਾ ਸਿੱਧੂ ਮੂਸੇਵਾਲਾ ਖੁਦ ਖਿੱਚੀ ਫਿਰਦਾ ਸੀ। ਜੇ ਅੱਜ ਲਗਾਈਏ ਵੀ 600 ਕਰੋੜ ਦਾ ਬਜਟ ਹੈ ਪੰਜਾਬੀ ਇੰਡਸਟਰੀ ਦਾ, ਤਾਂ ਤਕਰੀਬਨ 500 ਕਰੋੜ ਦਾ ਬਜਟ ਤਾਂ ਇਕੱਲਾ ਸਿੱਧੂ ਮੂਸੇਵਾਲਾ ਖਿੱਚੀ ਫਿਰਦਾ ਸੀਗਾ। ਇਸ ਦਾ ਮੇਨ ਇੱਕ ਕਾਰਨ ਇਹ ਵੀ ਹੈ ਵੀ ਜੋ ਸਮੇਂ ਦੇ ਕਲਾਕਾਰ ਸੀਗੇ ਉਹਨਾਂ ਨੂੰ ਹਮੇਸ਼ਾ ਹੀ ਖੌਫ ਰਹਿੰਦਾ ਸੀ ਵੀ ਸਿੱਧੂ ਮੂਸੇਵਾਲੇ ਦਾ ਜਦੋਂ ਵੀ ਗੀਤ ਆਉਣਾ ਹੁੰਦਾ ਸੀ, ਤੁਸੀਂ ਹੁਣ ਵੀ ਚੈੱਕ ਕਰੋ, ਜਦੋਂ ਵੀ ਗੀਤ ਆਉਂਦਾ ਉਹਨਾਂ ਦੇ ਕਤਲ ਤੋਂ ਬਾਅਦ ਵੀ ਉਹ ਆਪਣੇ ਗੀਤਾਂ ਦੀਆਂ, ਆਪਣੀ ਮੂਵੀਆਂ ਦੀਆਂ, ਆਪਣੇ ਹਰ ਇੱਕ ਪਲੇ ਇਵੈਂਟ ਦੀਆਂ ਵੀ ਉਹ ਤਰੀਕਾਂ ਚੇਂਜ ਕਰ ਦਿੰਦੇ ਨੇ। ਸਿੱਧੂ ਮੂਸੇਵਾਲਾ ਦਾ ਨਾਮ ਹੀ ਕਾਫੀ ਹੈ, ਤੂੰ ਉਹਨਾਂ ਨੇ ਖੁਦ ਵੀ ਕਿਹਾ ਸੀ, ਇੱਕ ਉਹਨਾਂ ਦਾ ਗੀਤ ਹੈ ਉਹਦੇ ਵਿੱਚ ਕਿਹਾ ਸੀ, ਗਿਣਤੀ ਦੇ ਦਿਨ ਉਹ ਜਿਉਂਦੇ ਜੱਗ 'ਤੇ ਅੰਤ ਨੂੰ ਤਰੱਕੀ ਜੀ ਦੀ ਵੈਰੀ ਬਣਦੀ। ਇਹ ਉਹਨੇ ਖੁਦ ਵੀ ਪਹਿਲਾਂ ਬੋਲ ਕੇ ਚਲਾ ਗਿਆ ਸੀਗਾ। ਅਤੇ ਤੁਸੀਂ ਵੇਖਦੇ ਹੋ ਵੀ ਸਿੱਧੂ ਮੂਸੇਵਾਲੇ ਨੇ ਜੋ ਵੀ ਆਪਣੀ ਜ਼ਿੰਦਗੀ ਹੈ ਉਹ ਲਿਖ ਕੇ ਪੇਸ਼ ਕੀਤੀ ਹੈ ਆਪਣੇ ਗੀਤਾਂ, ਤੁਸੀਂ ਉਹਦਾ ਕੋਈ ਵੀ ਗੀਤ ਚੁੱਕ ਕੇ ਦੇਖ ਲਓ, ਉਹ 'ਚ ਤੁਹਾਨੂੰ ਉਹਦੀ ਜ਼ਿੰਦਗੀ ਦਾ ਸਾਰਾ ਤਜਰਬਾ, ਉਹਦੇ ਨਾਲ ਜੋ ਜੋ ਵਾਪਰ ਰਿਹਾ ਸੀ ਉਹ ਸਾਰਾ ਸਾਹਮਣੇ ਆਏਗਾ। ਅਤੇ ਜੇ ਸਿੱਧੂ ਮੂਸੇਵਾਲੇ ਨਾਲ ਕਾਮਯਾਬ ਹੋਇਆ ਅਤੇ ਅੰਦਰੋਂ ਤਾਕਤਵਰ ਸੀਗਾ ਤਾਂ ਉਹ 'ਚ ਸਭ ਤੋਂ ਵੱਡਾ ਯੋਗਦਾਨ ਉਹਦੇ
समकाली कलाकारां दा सी जिन्हां ने उसनू बार बार ठुकराया। उहदे फेस ते भी कमेंट करदे रहे भी तेरी शकल चंगी नहीं जां तेरी लय चंगी नहीं, तैनू सुरां च गाणा नहीं आंदा। ते उस तों बाद जदों उह मशहूर हो गया तां उहनू नित मिलदियां जानू मारन दियां धमकियां, थ्रैट उहनू डेली मिलदे सीगे। उह इक जगह कहिंदा वी इह सौखी नहीं उह फेम गल कहां जो वे दिल दी है, धमकी सवेरे चाह ना गोली वाली मिलदी है। इस तरह उहनू धमकियां दे नाल उह अंदरों इन्ना ताकतवर हो गया सी, उह खुद कहिंदा सी वी जदों मैं वापसी करदा तां मैं डबल ਵੀ ਦੋ ਗੁਣਾ ਤਿੰਨ ਗੁਣਾ ਤੋਂ ਵੀ ਵੱਧ ਜ਼ਿਆਦਾ ਤਿਆਰੀ ਕਰਕੇ ਆਪਣੀ ਵਾਪਸੀ ਕਰਦਾ। ਤਾਂ ਉਹਨੇ ਸਾਰਾ ਕੁਝ ਕਰਕੇ ਵਿਖਾਇਆ ਵੀ ਹੈ। ਤਾਂ ਹੀ ਅੱਜ ਤੁਸੀਂ ਦੇਖ ਲਓ ਵੀ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ, ਪੰਜਾਬੀ ਬੋਲੀ ਨੂੰ, ਮਾਂ ਬੋਲੀ ਨੂੰ ਅਤੇ ਪੱਗ ਨੂੰ ਦੁਨੀਆਂ ਵਿੱਚ ਮਸ਼ਹੂਰ ਕਿੱਥੇ ਤੋਂ ਕਿੱਥੇ ਪਹੁੰਚਾ ਦਿੱਤਾ। ਅੱਜ ਸਾਡੀ ਪਹਿਚਾਣ ਹੈ, ਗੋਰੇ ਕਾਲੇ ਕਲਾਕਾਰਾਂ ਵਿੱਚ ਵੀ ਹੈ, ਤਾਂ ਉਹ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇ ਵਾਲੇ ਨੂੰ ਸਭ ਤੋਂ ਪਹਿਲਾਂ ਪ੍ਰੈਫਰ ਕਰਦੇ ਨੇ। ਇੱਕ ਹੁਣ ਇਹ 'ਚ ਹੋਰ ਘਟਨਾ ਸੀਗੀ, ਜਦੋਂ ਜੈਸੀਕਾ ਅਲਬਾ ਜੋ ਕਿ ਹਾਲੀਵੁੱਡ ਅਭਿਨੇਤਰੀ ਹੈ, ਕ੍ਰਿਸਟੀਆਨੋ ਰੋਨਾਲਡੋ ਵੀ ਫੋਲੋ ਕਰਦਾ, ਜੇਕਰ ਦੇਖਿਆ ਜਾਵੇ ਅੱਜ ਇੰਸਟਾਗ੍ਰਾਮ ਦੇ ਉੱਤੇ ਕ੍ਰਿਸਟੀਆਨੋ ਰੋਨਾਲਡੋ ਦੇ ਸਭ ਤੋਂ ਵੱਧ ਫੋਲੋਵਰ ਨੇ, 600 million ਦੇ ਕਰੀਬ ਨੇ, ਉਹ ਵੀ ਉਹਨੂੰ ਫੋਲੋ ਕਰਦਾ ਸੀ। ਅਤੇ ਉਹਨੇ ਆਪਣੇ ਸਰਦਾਰਾਂ ਦੀ, ਪੰਜਾਬੀਆਂ ਦੀ ਪੱਗ 'ਤੇ ਕਮੈਂਟ ਕੀਤਾ ਸੀ ਵੀ ਹਾਂ ਸਿਰ 'ਤੇ ਤਾਵਲ ਲਪੇਟ ਕੇ ਰੱਖਦੇ ਨੇ, ਤਾਂ ਸਿੱਧੂ ਮੂਸੇ ਵਾਲੇ ਨੇ ਉਹਨੂੰ ਵੀ ਆਪਣਾ ਜਵਾਬ ਦਿੱਤਾ ਸੀ ਵੀ ਤਾਵਲ ਨਹੀਂ ਸਿਰਾਂ 'ਤੇ ਆ ਮਾਣ ਜੱਟਾਂ ਦਾ, ਗੱਲ ਸਾਰੀ ਕਰਦੇ ਹਾਂ ਕੈਪ ਤੋਂ ਬਿਨਾਂ, ਜਾਂ ਤਾਂ ਘਰ ਬਹਿ ਕੇ ਟਾਈਮ ਪਾਸ ਕਰ ਲੈ ਜਾਂ ਨਿਕਲੀ ਨਾ ਬਾਹਰ ਸਟਰੈਪ ਤੋਂ ਬਿਨਾਂ। ਇੱਦਾਂ ਉਹ ਕੋਈ ਵੀ ਗੱਲ ਜੋ ਪੰਜਾਬੀਆਂ 'ਤੇ ਆਉਂਦੀ ਸੀ ਉਹਨੂੰ ਆਪਣੇ ਉੱਤੇ ਲੈਂਦਾ ਸੀ ਅਤੇ ਉਸਦਾ ਜਵਾਬ ਵੀ ਉਹ ਬੋਲ ਕੇ ਹਮੇਸ਼ਾ ਸਟੇਜ 'ਤੇ ਚੜ੍ਹ ਕੇ ਸ਼ਰੇਆਮ ਦਿੰਦਾ ਸੀ। ਬਿਲਕੁਲ, ਪੰਜਾਬੀਆਂ 'ਤੇ ਗੱਲ ਆਉਂਦੀ ਸੀ ਉਸਦੇ ਇਲਾਕੇ 'ਤੇ, ਜਿੱਦਾਂ ਤੁਸੀਂ ਕਿਹਾ ਉਹਦੇ ਵਿੱਚ ਤੁਸੀਂ ਉਸਦੇ ਜੋ ਰਾਜਨੀਤਿਕ ਸਫ਼ਰ ਬਾਰੇ ਵੀ ਲਿਖਿਆ ਹੈ ਕਿ ਉਸਦਾ ਜਿਹੜੇ ਆਪਣੇ ਏਰੀਏ ਦੇ ਲੋਕਾਂ ਲਈ, ਆਪਣੇ ਪੰਜਾਬ ਦੇ ਲੋਕਾਂ ਲਈ ਇੱਕ ਬੜਾ ਵੱਡਾ ਦਿਲ ਸੀ ਕਿ ਉਹ ਆਮ ਲੋਕਾਂ ਦੀ ਮਦਦ ਕਰਦਾ ਸੀ ਅਤੇ ਉਹ ਆਪਣੇ ਏਰੀਏ ਨੂੰ ਉੱਚਾ ਚੁੱਕਣਾ ਚਾਹੁੰਦਾ ਸੀ ਦੁਨੀਆਂ ਦੇ ਵਿੱਚ, ਜੋ ਕਿ ਉਸਦੇ ਏਰੀਏ ਨੂੰ ਮਾਨਸਾ ਨੂੰ ਪਿਛੜਿਆ ਹੋਇਆ ਦਾ ਉਹ ਮਿਲਿਆ ਹੋਇਆ, ਉਹਨੇ ਕਈ ਵਾਰ ਇਹਦਾ ਜ਼ਿਕਰ ਵੀ ਕੀਤਾ। ਤਾਂ 2018 ਦੇ ਵਿੱਚ ਰਾਜਨੀਤੀ ਦੇ ਵਿੱਚ ਉਹ ਸਰਪੰਚੀ ਜਦੋਂ ਆਪਣੀ ਮਾਤਾ ਜੀ ਨੂੰ ਚੋਣ ਲੜਵਾਉਂਦੇ ਨੇ ਤਾਂ ਮੂਸੇ ਪਿੰਡ ਤੋਂ ਜਿੱਤਦੇ ਨੇ। ਉਸ ਤੋਂ ਬਾਅਦ 2022 ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਉੱਥੇ ਦੇ ਲੋਕਾਂ ਨਾਲ ਗੱਲ ਕੀਤੀ, ਕਿੱਦਾਂ ਦਾ ਸੀ? ਇੱਕ ਤੁਸੀਂ ਜ਼ਿਕਰ ਕੀਤਾ ਕਿ ਸਿੱਧੂ ਨੇ ਕਿਹਾ ਸੀ ਵੀ ਅਸੀਂ ਨੌਕਰੀਆਂ ਮੰਗਣ ਵਾਲੇ ਨਾ ਬਣੀਏ, ਨੌਕਰੀਆਂ ਦੇਣ ਵਾਲੇ ਬਣੀਏ, ਕਿਉਂਕਿ ਪੰਜਾਬ ਦੀ ਹੁਣ ਇਹ ਤਰਾਸਦੀ ਹੈ ਕਿ ਜਾਂ ਤਾਂ ਨੌਜਵਾਨ ਰੁਜ਼ਗਾਰ ਦੀ ਭਾਲ 'ਚ ਬਾਹਰ ਜਾ ਰਹੇ ਨੇ ਜਾਂ ਉਹ ਉਰੇ ਧਰਨੇ ਲਗਾ ਰਹੇ ਨੇ ਨੌਕਰੀਆਂ ਪਿੱਛੇ। 10 ਪੋਸਟਾਂ ਹੁੰਦੀਆਂ ਨੇ, ਉਹਦੇ ਪਿੱਛੇ ਹਜ਼ਾਰ ਹਜ਼ਾਰ ਭਰਤੀ ਹੁੰਦੀ ਹੈ। ਸਿੱਧੂ ਮੂਸੇਵਾਲਾ ਇਸ ਲੈਵਲ ਤੱਕ ਜਿਹੜੀ ਸਮਾਜ ਦੀ ਜਿਹੜੀ ਸਥਿਤੀ ਨੂੰ ਸਮਝਦਾ ਸੀ, ਜਦੋਂ ਚੋਣਾਂ ਦੇ ਵਿੱਚ ਲੋਕਾਂ ਸਾਹਮਣੇ ਵਿਚਰਦਾ ਸੀ ਤਾਂ ਆਪਣੇ ਜਿਹੜੇ ਨੌਜਵਾਨਾਂ ਨੂੰ ਇਹ ਕਹਿੰਦਾ ਸੀ ਮਿੱਟੀ ਨਾਲ ਜੁੜੇ ਰਹੇ, ਤਾਂ ਉੱਥੇ ਜਦੋਂ ਤੁਸੀਂ ਗਏ ਸੀ ਸਿੱਧੂ ਦੀ ਸਮਾਧ 'ਤੇ, ਸਿੱਧੂ ਦੀ ਹਵੇਲੀ 'ਤੇ, ਤੁਸੀਂ ਉਹਦੇ ਮਾਤਾ ਪਿਤਾ ਨੂੰ ਮਿਲੇ, ਅਤੇ ਆਲੇ ਦੁਆਲੇ ਦੇ ਲੋਕਾਂ ਦਾ ਕੀ ਰਿਸਪੋਂਸ ਸੀ ਜਦੋਂ ਤੁਸੀਂ ਉੱਥੇ ਪੁੱਛ ਕੇ ਗਏ ਸੀ? ਕਿਉਂਕਿ ਤੁਸੀਂ ਉਸ ਇਲਾਕੇ ਦੇ ਤਾਂ ਨਹੀਂ ਪਹਿਲੀ ਵਾਰ ਜਦੋਂ ਤੁਸੀਂ ਗਏ ਸੀ। ਦੇਖੋ ਜੀ, ਇਹਦੇ ਵਿੱਚ ਸਿੱਧੂ ਮੂਸੇਵਾਲਾ ਡਾਊਨ ਟੂ ਅਰਥ ਇਨਸਾਨ ਸੀਗਾ। ਉਸਨੇ ਆਪਣੇ ਇਲਾਕੇ ਨੂੰ, ਆਪਣੇ ਲੋਕਾਂ ਨੂੰ ਹਮੇਸ਼ਾ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਸਿੱਧੂ ਮੂਸੇਵਾਲੇ ਦੀ ਕੋਈ ਵੀ ਇੰਟਰਵਿਊ ਦੇਖੋ ਜੋ ਸਟਾਰਟਿੰਗ ਦੇ ਦਿਨਾਂ 'ਚ ਜਦੋਂ ਸਟਰਗਲ ਕਰ ਰਿਹਾ ਸੀ, ਉਸਦੇ ਲਈ ਆਪਣੇ ਲਈ ਸ਼ਬਦ ਘੱਟ ਹੁੰਦੇ ਸੀ ਅਤੇ ਆਪਣੇ ਇਲਾਕੇ ਲਈ, ਆਪਣੇ ਲੋਕਾਂ ਲਈ ਸ਼ਬਦ ਵੱਧ ਨਿਕਲਦੇ ਸੀ ਉਸਦੀ ਜ਼ੁਬਾਨੋਂ। ਉਹੀ ਗੱਲ ਹੋਈ ਹੈ ਹੁਣ ਜਦੋਂ ਰਾਜਨੀਤੀ ਦੀ ਸ਼ੁਰੂਆਤ ਹੁੰਦੀ ਹੈ 2018 ਸਰਪੰਚੀ ਦੀਆਂ ਚੋਣਾਂ ਤੋਂ। ਸ਼ੁਭਦੀਪ ਸਿੰਘ ਸਿੱਧੂ ਦੀ ਮਾਤਾ ਜੀ ਚਰਨ ਕੌਰ ਜੀ ਪਿੰਡ ਮੂਸਾ ਦੇ ਸਰਪੰਚ ਬਣਦੇ ਨੇ, ਅਤੇ ਉਸ ਤੋਂ ਬਾਅਦ ਜੋ ਆਪਣੀ ਸਮੇਂ ਦੀ ਕਾਂਗਰਸ ਸਰਕਾਰ ਸੀ ਉਹਨਾਂ ਨੇ ਮਾਨਸਾ ਤੋਂ ਸਿੱਧੂ ਮੂਸੇਵਾਲੇ ਨੂੰ MLA ਉਮੀਦਵਾਰ ਐਲਾਨਿਆ ਸੀਗਾ। ਪਰ ਸਿੱਧੂ ਦੀ ਆਪਣੀ ਸੋਚ ਨਹੀਂ ਸੀਗੀ ਕੋਈ ਮੈਂ ਰਾਜਨੀਤੀ ਵਿੱਚ ਆਵਾਂ। ਉਹ ਜਦੋਂ ਲੋਕਾਂ ਨੇ ਸਮਝਾਇਆ, ਉਹ ਆਪਣੇ ਇਲਾਕੇ ਲਈ, ਆਪਣੇ ਲੋਕਾਂ ਲਈ ਹੀ ਰਾਜਨੀਤੀ 'ਚ ਆਇਆ ਸੀ ਕਿ ਜੋ ਇੱਕ ਮਾਨਸਾ ਨੂੰ ਪਛੜੇ ਹੋਣ ਦਾ ਇੱਕ ਸਟੈਂਪ ਲੱਗੀ ਹੋਈ ਹੈ ਉਹ ਉਹਨੂੰ ਮਿਟਾਉਣੀ ਚਾਹੁੰਦਾ ਸੀ। ਅਤੇ ਜੋ ਉੱਧਰ ਕੈਂਸਰ ਦੇ ਲੋਕ ਪੀੜਤ ਨੇ, ਥਰਮਲ ਪਲਾਂਟ ਦੀ ਉੱਡਦੀ ਰਾਖ ਅਤੇ ਕਿਸ਼ਾਨੀ, ਤੁਸੀਂ ਦੇਖੋ ਜੋ ਮੂਸਾ ਜੱਟ ਮੂਵੀ ਵੀ ਬਣਾਈ ਸੀ ਉਹਦੇ 'ਚ ਵੀ ਕਿਸਾਨੀ ਦੀ ਗੱਲ ਬੜੀ ਚੰਗੀ, ਕਿਸਾਨੀ ਕਰਜ਼ ਦੀ ਗੱਲ ਬੜੀ ਚੰਗੀ ਕੀਤੀ ਹੈ ਵੀ ਕਿੱਦਾਂ ਅੱਜ ਕਿਸਾਨ, ਅੱਜ ਖੇਤੀ ਮਹਿੰਗੀ ਹੋਣ ਕਾਰਨ ਆਮਦਨ ਘੱਟ ਗਈ ਹੈ, ਉਸਦੇ ਲਈ ਵੀ ਜੋ ਵੀ ਕਿਸਾਨਾਂ ਦਾ ਦਰਦ ਸੀ, ਜੋ ਕਿਸਾਨਾਂ 'ਤੇ ਕਰਜ਼ ਚੜ੍ਹ ਰਿਹਾ ਸੀ ਅਤੇ ਜੋ ਉਹਨਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਸੀ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਿੱਧੂ ਮੂਸੇਵਾਲੇ ਨੇ ਮੂਸਾ ਜੱਟ ਵੀ ਮੂਵੀ ਬਣਾਈ ਸੀ। ਅਤੇ ਉਹ ਇਹੀ ਚਾਹੁੰਦਾ ਸੀ ਵੀ ਹਾਂ ਕਿਸਾਨਾਂ ਦੀ ਆਮਦਨ ਵਧੇ, ਉਹ ਆਪਣੇ ਲੋਕਾਂ ਨੂੰ ਉੱਚਾ ਚੁੱਕਣਾ ਚਾਹੁੰਦਾ ਸੀ ਅਤੇ ਆਪਣੇ ਇਲਾਕੇ ਦੀ ਤਰੱਕੀ ਲਈ ਹੀ ਰਾਜਨੀਤੀ ਵਿੱਚ ਆਏ ਸੀ। ਬਿਲਕੁਲ, ਇੱਕ ਤੁਸੀਂ ਉਹਨਾਂ ਦੇ ਜੋ ਆਈਡਲ ਸੀ ਉਸ ਦੇ ਬਾਰੇ ਇਸ ਦੇ ਵਿੱਚ ਚਰਚਾ ਕੀਤੀ ਹੈ, ਉਹ ਕਹਾਣੀ ਕੀ ਹੈ? ਜੋ ਆਈਡਲ ਨੇ ਆਪਣੀ ਮਾਂ, ਉਸ ਵੀ ਉਸਦੀ ਵੀ ਮੌਤ ਹੋ ਗਈ ਸੀ। ਮੈਂ ਇੰਟਰਵਿਊ ਸੁਣੀ ਸੀ ਇੱਕ, ਉਹਦੇ ਵਿੱਚ ਸਿੱਧੂ ਮੂਸੇਵਾਲੇ ਨੇ ਦੇ ਲਈ ਗੱਲਾਂ ਬੋਲੀਆਂ ਜਾ ਰਹੀਆਂ ਸੀ, ਜੋ ਤੁਪਾਕ ਸ਼ਕੂਰ ਸੀ ਉਹਨੂੰ ਆਈਡਲ ਮੰਨਦਾ ਸੀ, ਤੁਸੀਂ ਅੱਜ ਵੇਖੋ ਕਿ ਉਸ ਤੋਂ ਵੀ ਵੱਧ ਤੁਪਾਕ ਸ਼ਕੂਰ ਤੋਂ ਵੀ ਵੱਧ ਸਿੱਧੂ ਮੂਸੇਵਾਲੇ ਨੂੰ ਪਸੰਦ ਕੀਤਾ ਜਾਂਦਾ ਅਤੇ ਸੁਣਿਆ ਜਾਂਦਾ। ਤਾਂ ਉਹਦੇ ਵਿੱਚ ਉਹ ਗੱਲਾਂ ਵਿੱਚ ਆਪਣੀ ਮਾਂ ਨੂੰ ਅੰਦਰੋਂ ਤਾਕਤਵਰ ਬਣਾ ਰਿਹਾ ਸੀ, ਇੱਕ ਤਰ੍ਹਾਂ ਉਹਨਾਂ ਨੂੰ ਹਿੰਟ ਦਿੰਦਾ ਰਹਿੰਦਾ ਸੀ ਵੀ ਹਾਂਜੀ ਦੇਖੋ ਤੁਪਾਕ ਸ਼ਕੂਰ ਦੀ ਵੀ ਡੈਥ ਇੱਦਾਂ ਕਤਲ ਹੀ ਹੋਇਆ ਸੀ ਗੋਲੀਆਂ ਨਾਲ, ਵੀ ਉਹਦੀ ਡੈਥ ਤੋਂ ਬਾਅਦ ਉਹਦੀ ਮਾਂ ਨੇ ਤਕਰੀਬਨ 20 ਸਾਲ ਤੱਕ ਉਹਨੂੰ ਗੀਤਾਂ ਰਾਹੀਂ ਉਹਦੇ ਚਾਹੁਣ ਵਾਲਿਆਂ 'ਚ ਜਿੰਦਾ ਰੱਖਿਆ ਸੀ। ਅਤੇ ਉਹਨੇ ਇਹ ਵੀ ਗੱਲ ਕਹੀ ਸੀ ਵੀ ਹਾਂ ਦੇਖੋ ਤੁਪਾਕ ਦਾ ਤਾਂ ਪਿਓ ਵੀ ਨਹੀਂ ਸੀ। ਇਸ ਤਰ੍ਹਾਂ ਇੱਕ ਤਰ੍ਹਾਂ ਉਹ ਆਪਣੀ ਮਾਤਾ ਨੂੰ ਅੰਦਰੋਂ ਤਾਕਤਵਰ ਬਣਾ ਰਿਹਾ ਸੀ ਵੀ ਕੱਲ੍ਹ ਨੂੰ ਜੇਕਰ ਕੁਝ ਹੋ ਜਾਵੇ, ਮੈਂ ਇਸ ਦੁਨੀਆਂ ਤੋਂ ਚਲਾ ਜਾਵਾਂ, ਤਾਂ ਮੈਨੂੰ ਵੀ ਮੇਰੇ ਚਾਹੁਣ ਵਾਲਿਆਂ ਵਿੱਚ ਵੱਧ ਤੋਂ ਵੱਧ ਸਮਾਂ ਜਿੰਦਾ ਰੱਖਿਆ ਜਾਵੇ।
एक तुसीं जिहड़ा किताब दे विच मैनूं बड़ा उहो एक अलग तरीके की गल लगी, सही भी है किते ना किते, जिहड़ा सिद्धू मूसेवाला ने अपने गाणियां दे विच जिहड़े लोकां दा जिक्र कीता उन्हां दी जो गूगल सर्च दी सी उह जिहड़ी गूगल सर्च ते उह काफ़ी सर्च वध गई उन्हां लोकां प्रति। हाँ जी हाँ जी, उहदे च देखो सदाम हुसैन दे बयानां वर्गे गभरू लिखदा गाने ने। सदाम हुसैन हुण तुसीं देखो इराक दे विच तकरीबन 20 साल शासन कीता उहनां ने, ते सिक्ख्या दे पद्धर तों बहुत उच्च पद्धर तक लेके गए, बहुत अगे तक लेके गए सीगे वो, पर जदों समय दियां सरकारां ने ते अमरीका नाल थोड़ा जिहा उहनां दा मतभेद वध गया सी, उस तों बाद जदों उहनां नूं शासन तों लाया गया ते उहनां ते झूठे केस पा के उहनां नूं फांसी दित्ती गई है, ते वो लास्ट तक भी जदों जज उहनां नूं अपना फैसला सुना रहा सी एक तरह फांसी दा, तां उहनां दे चेहरे ते एक मुस्कान सीगी, मुस्कुराहट सी। उहनां ने यही कहा जज नूं भी, हाँ जी तुसीं अपनी जिम्मेदारी निभाओ, मैं अपनी जिम्मेदारी निभा चुका। ते लास्ट जाते हुए भी उहनां ने सदाम हुसैन ने एक कोर्ट की डिमांड की सी, क्योंकि दिसंबर च फांसी लगाई सी 2006, थोड़ी सर्दी हो गई सी, वो ये चाहुंदा सी कि मेरी कौम ये ना कल बोले भी हाँ भी तुहाडे इंसान भी जो तुहाडा शासक सीगा, तुहाडा राष्ट्रपति सीगा, भी उसके हाथ पैर कंबरे सीगे फांसी ते चढ़न लगे, उसने कोट पा के अपने आप नूं फांसी ते चढ़ाया सी। इस तरह से सिद्धू मूसेवाले दे जो पढ़ाई सी, जो उहदी पकड़ सी साहित्य उत्ते देखदे आ, भी जो जिस इंसान का भी नाम लैंदा सी एक उच्च कोटि के इंसान नूं ही अपने गीतां दे विच शामिल करदा सी। ते तुसीं जसविंदर बराड़ देखो, जसविंदर बराड़ पंजाब दी लोक गायक आ, तकरीबन लोग भुल चुके सी उहनूं, जदों जसविंदर बराड़ का नाम बंबीहा बोले गीत बच्चे आया तो उस तो बाद दोबारा जान पै गई जसविंदर बराड़ च, डिंपी चंदवान ते बलविंदर जटाणा। तुसीं देखो अज फेसबुक ते अपना नैट ते उन्हां नूं सर्चा करन लग पे लोग, जिन्हूं बिल्कुल भुल गए सी, जिन्हूं 20 साल तो भुल बैठे सी, उन्हां नूं भी उसने एक तरह ये देख लो अमर कर दिता। बिल्कुल, उन्हां दे जो बेबे बापू नाल तुसीं उत्थे गए मूसा पिंड, उन्हां दी हवेली दे विच तुसीं उन्हां नाल मुलाकात की, उस मुलाकात का जिक्र जरूर करो, किदां दा सी ओह दृश्य? हाँ जी देखो, मैं जदों गया सीगा अप्रैल च मिलिया सी सब तो पहला जाके माता चरण कौर जी नूं, उह तां एक रब्बी रूह ने, वह हर चाहुण वाले विच्चों जो भी सिद्धू मूसेवाले दा चाहुण वाला आंदा उहदे चों एक सिद्धू दा रूप ही देखदे ने, ते जो बापू बलकौर सिंह ने उन्हां दा भी सुभाव बड़ा चंगा है, उन्होंने भी जो भी असी गल की है डिमांड की है साड़ी पूरी गल सुनते हैं, तो उसका जवाब भी बिल्कुल चंगी तरह देंगे ने, तो मैनू बहुत माण ताण मिलिया हवेली दे विच जाके, तो मैं उन्होंने हमेशा याद रखांगा जी। बिल्कुल, तां ये सन साडे नाल मक्खन बैदवान जी जिन्हां ने सिद्धू मूसेवाला ते किताब लिखी है शुभदीप सिंह सिद्धू सिद्धू मूसेवाला, ते उन्हां दे जो सिद्धू मूसेवाला दे जीवन प्रति, उन्हां दे जो होर उन्हां दे कैरियर दे विच जो मल्लां मारियां ने, ते उन्हां दे माँ बाप दे जो हालात ने इस समय, ते सारे पहलुआं ते इन्हां ने गलबात की है। तुसीं इन्हां दी ये किताब लै के जरूर पढ़ना, तुसीं इन्हां नाल संपर्क भी कर सकते हो, असीं किताब दा जो लिंक है, जो किताब दी फोटो है प्रॉपरली, उह तुहानूं असीं इस दे विच जो अपनी इंटरव्यू दे विच सांझी करांगे। तुसी देखते रहो ABC पंजाब, इसे नाल तुहाडे तों असीं विदा लैने आ, धन्नवाद।